सत श्रीकाल मित्रों, बहुत बहुत स्वागत है अपने अज के ब्लॉग के। अज आप पहुंचे सरस मेले से संगरूर। अज आप सारा मेला दिखा गा तो बस ब्लॉग अपना शुरू है जी। पहला तो इधरों रणवीर कॉलेज का मेन गेट तो एंट्री है जी। उस तो बाद इधर आके मेले की एंट्री आ। इधर झूले ने इधर टिकट काउंटर पहला टिकट ले ली चल के। इधरों मिलती हैं टिकटा। टिकट अपने ले लिया तो इधर मेला का पहले इतों आ गेट तो एंट्री होगी। एंट्री कर दें जी मेला। रात में तो व्यू बहुत घेंट सी, दिन थोड़ा जहा होर फर्क लगता है। इधर खाने पीने का समान आ गया, जलेबियां जलूबियां ढाबे नान भी ने सारा कुछ। इधर इधर दुकाना दूजिया आ गई। आ सारा क्रॉकरी वाला समान जा गया इतने। सरों का तेल अपने रस्ते जाके बूटे जिते कुर्सियां बनाईया पी लकड़ी का समान। इधर पूरा घंटों घंट का पै कम अचार ने। इधर जुत्तियां आ गई। तुर फिर के मेला देखना बस, होर कुछ नहीं। इतने इधर की चीज़ है वह बी। अच्छा जवाकों का समान इधर का सारे। टैडी बीर आ गए इधर। इधर फिर वही सेंट्रल जुत्तियां जी आ गई जी। संगरूर ये सारा बूटा फूटा पिहन वाला एरिया आ गया इतने। इधर स्टेज आ गई। इतने अर्थ ने पूरा वधिया इकट्ठा होंदा गा। अज खाली पिया फिलहाल, शाम में सरताज ने आना, उदू बाद भगू काम इतने। जेडे इतने सारे इतने फोटो खिचा खिचा जाते हैं ज्यादातर। एक तरह का सैट बना है बस इतने भी आप दिखा दी सारा। पहले तो इतने बैंड आ गया एक इतने फोटो आ टेंपू आ गए इतने एक हैशटैग सरस मेला। इतने सारे फोटो खिचा जाते हैं। इधर रिक्शा फोटो ला के भी सारा इन्ना का मेला जी बस। इधर ड्रीम कैचर आ गए सारे रंग बिरंगे सोने सोने। ये चीज घंट लगी मैं मेले च। उधर गेट तो एंट्री करके उधर सारा मेला जिम्मे जुते जाते हैं दुकाना चार चूर सी बच्चे बाकी होर खाने पीन खाने पीने का ज्यादा सारा सैक्शन इधर है। जिन्हें कोई जिम्मे मेले वाला समान होता सारी स्टॉल उधर नहीं है। इधर सुना मूर्तियां दिखाती इधर फर्नीचर वाला समान पे सारा। ये भी सारा समान इधर आ रोलर कोस्टर कुर्सी तैयार हुई है सारी रोल कर करके। ये बिच बर्फ है भाई, बिच बर्फ है। आ फ्लेवर में है इधर के भाई फ्रूट भी किसाए जाएंगे। अच्छा फ्रूट भी कसाओगे नाल? फ्रूट भी कसावे जी नाल कहते। इतने देखने के लिए भी आइटम ट्राई करके की चीज आ गई। मुंडे पूरी गौर आई टकनीक सीख रहे हैं तुमने। मैं भी देख रहा रेडी आप भी बरनाले च सौप खोल देंगे फिर है इधर चल मुड़ के आने फिर। फूड ब्लॉगर वांगू
ਮੈਂ ਪੂਰਾ ਲਾਹਾ ਲੈ ਰਿਹਾ ਵਲੌਗ ਬਣਾਉਣ ਦਾ, ਸਵਾਦ ਨਾ ਖਾਵਾਂ ਮੈਂ ਤਾਂ ਤੁਹਾਨੂੰ ਖੁਰੀ ਹੀ ਫੜਾ ਦਾਂਗੇ। ਇੱਧਰ ਬਣ ਰਹੀ ਹੋਣਾ ਜੇਠਾ ਜਲੇਬੀ ਫਾਫੜਾ, ਜਲੇਬੀ ਭਾਈ ਹੁਣ ਉੱਧਰ ਗਰਮ ਗਰਮ ਜਲੇਬੀ ਕੱਢ ਰਿਹਾ ਹੈਗਾ, ਗਰਮ ਗਰਮ ਬਣਾ ਕੇ ਫਿਰ ਗਰਮ ਗਰਮ ਖਾਵਾਂਗੇ। ਨਾਲੇ ਕੀ ਟੇਸਟ ਆਉਂਦਾ ਇਹਦਾ ਵੀ। ਮੇਰਾ ਨਾਮ ਬਾਬਾ ਬੋਲਦੇ ਮੈਂ, ਬਾਬਾ ਜੇਠਾ ਲਾਲ ਕਾ ਬਾਬਾ। ਅੱਛਾ ਬੋਲੋ ਬੋਲੋ ਜੇਠਾ ਲਾਲ ਕਾ ਬਾਬਾ। ਸਪੈਸ਼ਲ ਜਲੇਬੀਆ ਔਰ ਫਾਫੜੇ ਗਰਮ ਗਰਮ ਜਲੇਬੀ ਔਰ ਇਹ ਫਾਫੜੇ ਸਾਥ ਸਾਥ ਮੈਂ ਫਾਫੜੇ ਔਰ ਧਨੀਆ ਪੁਦੀਨੇ ਕੀ ਚਟਨੀ, ਧਨੀਆ ਪੁਦੀਨੇ ਦੀ ਚਟਨੀ ਨਾਲ। ਹਾਂ ਇਹ ਦੇਖੋ ਧਨੀਆ ਪੁਦੀਨੇ ਕੀ ਚਟਨੀ ਹੈ, ਸਾਥ ਮੈਂ ਤਲੀ ਹੋਈ ਮਿਰਚ, ਸਾਥ ਮਿਰਚੀ। ਲੋ ਜੀ ਸਰ, ਲੋ ਜੀ ਜਲੇਬੀ ਫਾਫੜਾ ਤਿਆਰ, ਏਕਦਮ ਤਿਆਰ ਹੈ ਜੀ, ਖਾਣੇ ਵਾਲੇ ਕੋ ਤਿਆਰ। ਇੱਧਰ ਚਾਹ ਦੀ ਦੁਕਾਨ ਆ ਗਈ, ਇੱਧਰ ਚਾਟ ਚੂਟੇ ਆ ਗਏ, ਸਾਹਮਣੇ ਚਿਕਨ, ਉੱਧਰ ਫਿਰ ਚਾਟ ਗੋਲ ਗੱਪੇ ਦਹੀਂ ਭੱਲੇ ਪਾਪੜੀਆਂ ਪੂਪੜੀਆਂ ਜੀ ਆਉਂਦੀਆਂ ਭਾਈ, ਫਿਰ ਰੋਲਸ ਆ ਗਏ, ਨਾਰੀਅਲ ਪਾਣੀ। ਦੇਖਿਆ ਚਲੋ ਕਹਾਂ ਚੱਲ ਕੇ ਕਰਦੇ ਹਾਂ ਟਰਾਈ ਇੱਕ ਅੱਧੀ ਆਈਟਮ ਹੋਰ, ਫਿਲਹਾਲ ਤਾਂ ਆਪਾਂ ਉੱਧਰੋਂ ਖਾ ਕੇ ਆਏ ਹਾਂ ਬੜਾ ਪਾਊਰੀ। ਇੱਧਰੋਂ ਪਹਿਲਾਂ ਪਰਚੀਆਂ ਇੱਥੋਂ ਲੈਣੀ ਪੈਂਦੀ ਹੈ ਜੀ, ਫਿਰ ਇੱਧਰ ਬਾਈ ਬਣਾ ਕੇ ਦੇਊਗਾ। ਆਪਣਾ ਕਾਲਾ ਖੱਟਾ ਫਲੇਵਰ ਗੋਲ ਆ। ਇੱਧਰ ਬਣ ਰਹੀ ਹੁਣ ਅੰਮ੍ਰਿਤਸਰੀ ਕੁਲਚਾ, ਲਓ ਜੀ ਇੱਧਰ ਦੇਸੀ ਘਿਓ ਲੱਗ ਗਿਆ, ਆਪਣਾ ਕੁਲਚਾ ਆ ਗਿਆ, ਥਾਲੀ ਤਿਆਰ ਹੈ, ਬਸ ਰੈਡੀ ਹੈ ਜੀ। ਇਹਦਾ ਖਾਧੀ ਵੀ ਨਹੀਂ ਜਾਣੀ ਏਡੀ ਦੇਖ, ਬੜੇ ਆਰਾਮਦਾਇਕ ਰੱਜੇ ਫਿਰਦੇ ਨਾ, ਪਹਿਲਾਂ ਉੱਧਰ ਖਾ ਪੀ ਕੇ ਆਏਗੇ, ਜਦੋਂ ਸ਼ਾਮ ਨੂੰ ਸ਼ੋਅ ਲੱਗੂਗਾ ਫਿਰ ਆਵਾਂਗੇ ਦੁਬਾਰੇ, ਉਦੋਂ ਖਾ ਕੇ ਜਾਵਾਂਗੇ। ਮੇਰੇ ਜਲੇਬੀ ਨੇ ਖਾਈ ਤਾਂ ਕੋਈ ਫਾਇਦਾ ਨਹੀਂ ਮੇਰੇ ਮਾਣ ਦਾ। ਅੱਛਾ ਹਰਿਆਣਾ ਕੀ ਫੇਮਸ, ਹਰਿਆਣਾ ਦੀ ਫੇਮਸ ਜਲੇਬੀ ਹੈ। ਚੱਲ ਵੀ ਟੋਨੇ ਉੱਪਰੋਂ ਉੱਪਰੋਂ ਸੁੱਟ ਕਹਿੰਦੇ ਭਾਈ, ਓ ਹੋ ਉਹਨੇ ਮਸਾਲੇ ਦੀ ਵਰਗ ਗਿਆ, ਜਾ ਯਾਰ ਗਰਮ ਮਸਾਲਾ ਏ, ਓ ਹੋ ਪੈਣ ਦਾ ਪਤਾ ਵੀ ਨਹੀਂ ਕਾਗਜ਼ ਪਾਤੀ ਆਪਾਂ ਨੂੰ ਤਾਂ ਲੱਗ ਕੇ ਮੁੜਦੇ ਆ, ਤਾਂ ਦੇਣਾ ਬਣਦਾ ਯਾਰ ਇਹ ਤਾਂ ਢੱਕਣ ਜੇ ਤਾਂ ਦੇ ਦੇ ਦਾ, ਹੋਰ ਹੁਣ ਉਹ ਢੱਕਣ ਵਿੱਚ ਆ ਕਹਿੰਦੇ ਹਾਂਜੀ ਮਿੱਤਰੋ ਮੇਲੇ ਤੇ ਜੀ ਆਪਾਂ ਜਾਏ ਤੇ ਹੁਣ ਆਪਾਂ ਆ ਗਏ ਜੀ ਘਰੇ, ਤੇ ਜਿਹੜੇ ਜਿਹੜਾ ਮੇਲੇ ਦੇ ਵਿੱਚ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ ਸਾਰਾ ਕੁਛ ਆਪਾਂ ਨੇ ਤੁਹਾਨੂੰ ਦਿਖਾਤਾ, ਖਾਣ ਪੀਣ ਵਾਲੀ ਦੁਕਾਨਾਂ ਵੀ ਦਿਖਾਈਆਂ ਨੇਗੀਆਂ, ਅਤੇ ਜਿਹੜੀਆਂ ਆਪਾਂ ਇੱਕ ਦੋ ਫਨ ਐਕਟੀਵਿਟੀਜ਼ ਕਰੀਆਂ ਸੀ ਉਹ ਵੀ ਆਪਾਂ ਸਾਰੀਆਂ ਕਵਰ ਕਰਤੀਆਂ, ਅਤੇ ਬਸ 20 ਰੁਪਏ ਮੇਲੇ ਦੀ ਟਿਕਟ ਹੈ ਜੀ, 17 ਤਰੀਕ ਤੱਕ ਮੇਲਾ ਗਾ। ਵੈਸੇ ਜਦੋਂ ਮੈਂ ਲਿਖਿਆ ਮੇਰੇ ਖਿਆਲ ਬਲੌਗ ਅਪਲੋਡ ਹੋਊ ਉਦੋਂ ਤਾਂ ਮੇਲਾ ਲੰਘ ਜੂਗਾ, ਅਤੇ ਵੈਸੇ ਮੈਂ ਸੁਣਿਆ ਸੀ ਕਿ 20 ਤਰੀਕ ਤੱਕ ਸ਼ਾਇਦ ਅੱਗੇ ਉਹ ਕਰ ਦੇਣ ਮੇਲੇ ਨੂੰ ਥੋੜ੍ਹਾ ਜਿਹਾ ਵਧਾ ਦੇਣ, ਜੇ ਵਧੇਗਾ ਤਾਂ ਚੰਗੀ ਗੱਲ ਆ, ਅਤੇ ਜੇ ਨਹੀਂ ਵਧਿਆ ਚੱਲ ਤਾਂ ਵੀ ਕੋਈ ਗੱਲ ਨਹੀਂ, ਲਗਭਗ ਸਾਰਿਆਂ ਨੇ ਦੇਖ ਹੀ ਰੱਖਿਆ ਹੈ ਨਾ। ਅਤੇ ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ ਜੀ, ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ, ਅਤੇ ਜਿਹੜੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਿਓ, ਮਿਲਾਂਗੇ ਤੁਹਾਨੂੰ ਕਿਸੇ ਅਗਲੀ ਵੀਡੀਓ, ਚੰਗਾ ਜੀ ਫਿਰ ਸਤਿ ਸ਼੍ਰੀ ਅਕਾਲ।